ਮੈਨੂੰ ਪਤਾ ਲੱਗਾ ਵੀ ਬਾਈ ਦੀ ਗੱਡੀ ਦੇ ਵਿੱਚ ਕੁਝ ਸਮਾਨ ਐਸੇ ਢੰਗ ਨਾਲ ਰੱਖਿਆ ਜਾਂਦਾ ਸੀ ਜਿਹਦੇ ਬਾਈ ਨੂੰ ਪਤਾ ਹੁੰਦਾ ਸੀ ਤੁਹਾਨੂੰ ਪਤਾ ਹੁੰਦਾ ਸੀ ਕਿਉਂਕਿ ਜਿਸ ਦਿਨ ਬਾਈ ਦਾ ਐਕਸੀਡੈਂਟ ਹੁੰਦਾ ਜਾਂ ਕਰਵਾਇਆ ਜਾਂਦਾ ਹੈ ਨਾ ਇੱਕ ਮੈਟਰ ਬੜਾ ਵੱਡਾ ਆ ਇਹ ਬੜੀ ਵੱਡੀ ਇੱਕ ਡਿਬੇਟ ਦਾ ਵਿਸ਼ਾ ਆ ਅਤੇ ਕਹਿੰਦੇ ਵੀ ਜਦੋਂ ਸਾਰੇ ਗੱਡੀ ਕੋਲ ਜਾਏ ਸੀ ਤੁਸੀਂ ਜਾ ਕੇ ਗੱਡੀ ਦੇ ਵਿੱਚੋਂ ਫਿਰ ਵੀ ਸਮਾਨ ਕੱਢ ਲਿਆਂਦਾ ਸੀ ਤੁਹਾਨੂੰ ਕਿਵੇਂ ਪਤਾ ਸੀ ਵੀ ਇੱਥੇ ਇੱਥੇ ਬਾਈ ਆਹ ਚੀਜ਼ਾਂ ਰੱਖਦਾ ਪਹਿਲਾਂ ਨਹੀਂ ਸੀ ਇਹ ਹੁਣ ਥੋੜ੍ਹੇ ਚਿਰ ਤੋਂ ਇਹ ਕਰਨ ਲੱਗਾ ਸੀਗਾ ਜਾਂ ਉਹ ਟੋਨੀ ਨੂੰ ਪਤਾ ਹੁੰਦਾ ਸੀਗਾ ਜਾਂ ਮੈਨੂੰ ਜਾਂ ਬਾਈ ਨੂੰ ਤਿੰਨਾਂ ਚੋਂ ਨੂੰ ਸਾਨੂੰ ਪਤਾ ਹੁੰਦਾ ਸੀ ਹੋਰ ਨਹੀਂ ਬਾਕੀ ਉਹਦਾ ਜਿਹੜਾ ਮੇਨ ਸਮਾਨ ਸੀਗਾ ਉਹ ਬਲੈਕ ਬੈਗਾਂ ਦੇ ਵਿੱਚ ਹੁੰਦਾ ਸੀਗਾ ਬਾਕੀ ਸਮਾਨ ਜਿਹੜਾ ਉਹ ਸੀਟ ਦੇ ਥੱਲੇ ਬਾਈ ਜਿਹੜੀ ਰੱਖ ਦਿੰਦਾ ਹੁੰਦਾ ਸੀਗਾ ਵੀ ਆ ਜਿੱਦਾਂ ਹੁਣ ਵੀ ਜਿਹੜੀਆਂ ਚੀਜ਼ਾਂ ਜ਼ਿਆਦਾ ਜ਼ਰੂਰੀ ਆ ਜਾਂ ਹੈ ਨਾ ਉਹ ਬਾਈ ਉੱਥੇ ਰੱਖ ਦਿੰਦਾ ਹੁੰਦਾ ਸੀ ਬੇਸ਼ੱਕ ਉੱਥੇ ਫੋਨ ਵੀ ਉੱਥੇ ਰੱਖਿਆ ਹੁੰਦਾ ਸੀਗਾ ਪਰ ਫੋਨ ਸਾਨੂੰ ਉੱਥੋਂ ਮਿਲਿਆ ਨਹੀਂ ਆ ਉੱਦਣ ਵੀ ਅਸੀਂ ਬਾਈ ਦਾ ਜਿਹੜਾ ਫੋਨ ਇੱਕ ਗਵਾਚਾ ਉਹ ਵੀ ਨਹੀਂ ਮਿਲਿਆ ਜਾਂ ਹੋਰ ਕਈ ਚੀਜ਼ਾਂ ਉਹ ਬਾਈ ਸੰਭਾਲ ਕੇ ਰੱਖਦਾ ਹੁੰਦਾ ਸੀ ਉੱਥੇ ਹੈ ਨਾ ਅਤੇ ਉੱਦੋਂ ਸਮਾਨ ਤੁਸੀਂ ਕੀ ਲੈ ਕੇ ਆਏ ਹੋ ਮੈਂ ਚਾਹਾਂਗਾ ਵੀ ਸਾਨੂੰ ਦਿਖਾਇਆ ਜਾਵੇ ਬਾਈ ਇਹਦੇ ਵਿੱਚ ਸਿਰਫ ਇੱਕ ਤਾਂ ਬਾਈ ਦਾ ਸਿਮਰਨਾ ਹੋਣਾ ਵਾ ਅੱਛਾ ਠੀਕ ਹੈ ਹਾਂ ਬਾਕੀ ਇਹ ਘਰੇ ਪਿਆ ਹੋਊਗਾ ਇਹਦੇ ਵਿੱਚ ਕੀ ਹੈ ਬਾਈ ਦਾ ਸਿਮਰਨਾ ਹਾਂਜੀ ਇਹ 'ਚ ਸਿਮਰਨਾ ਆ ਬਾਈ ਦੀਆਂ ਐਨਕਾਂ ਵਾਂ ਇਹ ਜਦੋਂ ਹੋਇਆ ਤਾਂ ਇਹ ਉਹ ਐਨਕ ਜਿਹੜੀ ਬਾਈ ਅਕਸਰ ਲਾਉਂਦਾ ਹੁੰਦਾ ਸੀ ਹੈ ਨਾ ਹਾਂਜੀ ਬਾਈ ਹਾਂ ਗੁਟਕਾ ਸਾਹਿਬ ਵਾਲਾ ਸੀਗਾ ਅਤੇ ਉਹ ਬਾਈ ਦਾ ਮੈਨੂੰ ਪਤਾ ਲੱਗਿਆ ਵੀ ਕਾਫੀ ਖੂਨ ਜਿਹੜਾ ਡੁੱਲਿਆ ਹੋਇਆ ਸੀ ਹਾਂਜੀ ਉਹ ਇਹਨਾਂ ਵਿੱਚ ਅਸੀਂ ਰੱਖਿਆ ਸਾਨੂੰ ਉੱਥੇ ਇਹ ਬਾਈ ਦਾ ਖੂਨ ਆ ਹਾਂਜੀ ਬਾਈ ਇਹ ਬਾਈ ਦਾ ਪੈਨ ਸੀਗਾ ਇਹ ਵੀ ਗੱਡੀ 'ਚੋਂ ਕੱਢਿਆ ਬੜਾ ਸਿੰਪਲ ਜਿਹਾ ਪੈਨ ਬਾਈ ਦਾ ਹੈ ਹਾਂਜੀ ਇਹ ਸਾਰੀਆਂ ਚੀਜ਼ਾਂ ਅਸੀਂ ਨਾ ਉਹ ਰੱਖੀਆਂ ਹੋਈਆਂ ਵੀ ਜਦੋਂ ਇਨਕੁਆਇਰੀ ਦੇ ਕਿੱਦਾਂ ਹੋ ਗਿਆ ਸੈਨੇਟਾਈਜ਼ਰ ਪਾਣੀ ਦੀਆਂ ਬੋਤਲਾਂ ਤੱਕ ਬਲੱਡ ਬਲੱਡ ਪਿੱਛੇ ਤੱਕ ਗਿਆ ਸੀਗਾ ਗੱਡੀ ਦੀ ਡਿੱਗੀ ਤੱਕ ਡਿੱਗੀ ਤੱਕ ਬਲੱਡ ਗਿਆ ਬਾਈ ਦਾ ਹਾਂਜੀ ਅਤੇ ਆਹ ਦੇਖੋ ਇਹਦੇ ਉੱਤੇ ਵੀ ਲੱਗਿਆ ਇੱਥੇ ਖੂਨ ਕਿਵੇਂ ਲੱਗਿਆ ਇਹੀ ਤਾਂ ਗੱਲ ਆ ਨਾ ਇਹਦੇ 'ਤੇ ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਵੀ ਪਿੱਛੇ ਤੱਕ ਬਲੱਡ ਕਿੱਦਾਂ ਚੱਲ ਗਿਆ ਨਾ ਇਹਦੇ ਵਿੱਚ ਚਾਬੀਆਂ ਨਾ ਪਾਨੇ ਕੱਖ ਨਹੀਂ ਸੀ ਖਾਲੀ ਸੀ ਇਹ ਲਿਆ ਸੀ ਐਨਕਾਂ ਵੀ ਆ ਜਿਹੜੀਆਂ ਬਾਈ ਅਕਸਰ ਹੀ ਲਾਉਂਦਾ ਹੁੰਦਾ ਸੀ ਐਨਕਾਂ ਐਨਕਾਂ ਲੱਗੀਆਂ ਤੇ ਮੇਰੇ ਨਾਲ ਵੀ ਸ਼ਾਇਦ ਇੱਕ ਦੋ ਫੋਟੋ ਹੋਣਗੀਆਂ ਬਾਈ ਦੀ ਹਾਂਜੀ ਇਹ ਜ਼ਿਆਦੀਆਂ ਫੇਵਰਟ ਸੀ ਬਾਈ ਦੀਆਂ ਇਹਨੂੰ ਹੱਥ ਵੀ ਨਹੀਂ ਲਾਉਣਾ ਹੁੰਦਾ ਸੀ ਅੱਛਾ ਨਿਤਨੇਮ ਕਰਨ ਲੱਗ ਪਿਆ ਸੀਗਾ ਬਾਈ ਬਾਣੀ ਸਵੇਰੇ ਉੱਠ ਕੇ ਪੜ੍ਹਦੇ ਸੀਗੇ ਰਹਿ ਰਾਸ ਵੀ ਕਰ ਲੈਂਦੇ ਸੀ ਤੇ ਉਹ ਮਹਾਰਾਜ ਦੀ ਕਿਰਪਾ ਨਾਲ ਆਪਣੇ ਦਸਤਾਰ ਵੀ ਸਜਾਉਣ ਲੱਗ ਪਏ ਹਾਂਜੀ ਉਹਦੀ ਜਿਹੜੀ ਇੱਕ ਸੋਚਣੀ ਸੀ ਜਾਂ ਥਿੰਕਿੰਗ ਸੀ ਉਹ ਇੱਕ ਵੱਖਰੇ ਤਰੀਕੇ ਦੀ ਸੀਗੀ ਬੰਦੇ ਦੀ ਉਹਦੇ ਵਰਗਾ ਬੰਦਾ ਅੱਜ ਤੱਕ ਜ਼ਿੰਦਗੀ 'ਚ ਨਹੀਂ ਦੇਖਿਆ ਕਦੇ ਵੀ ਬਾਈ ਤੋਂ ਬਾਅਦ ਕਿਵੇਂ ਕਿਤੇ ਮਹਿਸੂਸ ਹੁੰਦਾ ਹੈ ਦੁਨੀਆ ਕਿਹੋ ਜਿਹੀ ਲੱਗਦੀ ਹੈ ਉਹਦੇ ਬਾਰੇ ਹੁਣ ਮੈਨੂੰ ਪਤਾ ਲੱਗਾ ਵੀ ਬਾਈ ਦੀ ਗੱਡੀ ਦੇ ਵਿੱਚ ਕੁਝ ਸਮਾਨ ਐਸੇ ਢੰਗ ਨਾਲ ਰੱਖਿਆ ਜਾਂਦਾ ਸੀ ਜਿਹਦੇ ਬਾਈ ਨੂੰ ਪਤਾ ਹੁੰਦਾ ਸੀ ਤੁਹਾਨੂੰ ਪਤਾ ਹੁੰਦਾ ਸੀ ਕਿਉਂਕਿ ਜਿਸ ਦਿਨ ਬਾਈ ਦਾ ਐਕਸੀਡੈਂਟ ਹੁੰਦਾ ਜਾਂ ਕਰਵਾਇਆ ਜਾਂਦਾ ਹੈ ਨਾ ਇੱਕ ਮੈਟਰ ਬੜਾ ਵੱਡਾ ਆ ਇਹ ਬੜੀ ਵੱਡੀ ਇੱਕ ਡਿਬੇਟ ਦਾ ਵਿਸ਼ਾ ਆ ਅਤੇ ਕਹਿੰਦੇ ਵੀ ਜਦੋਂ ਸਾਰੇ ਗੱਡੀ ਕੋਲ ਜਾਏ ਸੀ ਤੁਸੀਂ ਜਾ ਕੇ ਗੱਡੀ ਦੇ ਵਿੱਚੋਂ ਫਿਰ ਵੀ ਸਮਾਨ ਕੱਢ ਲਿਆਂਦਾ ਸੀ ਤੁਹਾਨੂੰ ਕਿਵੇਂ ਪਤਾ ਸੀ ਵੀ ਇੱਥੇ ਇੱਥੇ ਬਾਈ ਆਹ ਚੀਜ਼ਾਂ ਰੱਖਦਾ ਉਹ ਬਾਈ ਇੱਦਾਂ ਜਿੱਦਾਂ ਨਾ ਬਾਈ ਕਈ ਚੀਜ਼ਾਂ ਪਰਸਨਲੀ ਗੱਡੀ ਦੇ ਥੱਲੇ ਰੱਖਦਾ ਸੀਗਾ ਹਾਂ ਉਹ ਜਾਂ ਤਾਂ ਬਾਈ ਨੇ ਦੱਸ ਦੇਣਾ ਜਾਂ ਪਹਿਲਾਂ ਨਹੀਂ ਸੀ ਇਹ ਹੁਣ ਥੋੜ੍ਹੇ ਚਿਰ ਤੋਂ ਇਹ ਕਰਨ ਲੱਗਾ ਸੀਗਾ ਜਾਂ ਉਹ ਟੋਨੀ ਨੂੰ ਪਤਾ ਹੁੰਦਾ ਸੀਗਾ ਜਾਂ ਮੈਨੂੰ ਜਾਂ ਬਾਈ ਨੂੰ ਤਿੰਨਾਂ ਚੋਂ ਨੂੰ ਸਾਨੂੰ ਪਤਾ ਹੁੰਦਾ ਸੀ ਹੋਰ ਨਹੀਂ ਬਾਕੀ ਉਹਦਾ ਜਿਹੜਾ ਮੇਨ ਸਮਾਨ ਸੀਗਾ ਉਹ ਬਲੈਕ ਬੈਗਾਂ ਦੇ ਵਿੱਚ ਹੁੰਦਾ ਸੀਗਾ ਵੀ ਜਿਹੜੇ ਬਾਈ ਦੇ ਤਿੰਨ ਚਾਰ ਕਾਲੇ ਬੈਗ ਆ ਨਾ ਅਤੇ ਉਹਨਾਂ ਦੇ ਵਿੱਚ ਉਹ ਸਾਰੀ ਹੁੰਦੀ ਸੀਗੀ ਅਤੇ ਜਦੋਂ ਬਾਕੀ ਸਮਾਨ ਜਿਹੜਾ ਉਹ ਸੀਟ ਦੇ ਥੱਲੇ ਬਾਈ ਜਿਹੜੀ ਰੱਖ ਦਿੰਦਾ ਹੁੰਦਾ ਸੀਗਾ ਵੀ ਆ ਜਿੱਦਾਂ ਹੁਣ ਵੀ ਜਿਹੜੀਆਂ ਚੀਜ਼ਾਂ ਜ਼ਿਆਦਾ ਜ਼ਰੂਰੀ ਆ ਜਾਂ ਹੈ ਨਾ ਉਹ ਬਾਈ ਉੱਥੇ ਰੱਖ ਦਿੰਦਾ ਹੁੰਦਾ ਸੀ ਬੇਸ਼ੱਕ ਉੱਥੇ ਫੋਨ ਵੀ ਉੱਥੇ ਰੱਖਿਆ ਹੁੰਦਾ ਸੀਗਾ ਪਰ ਫੋਨ ਸਾਨੂੰ ਉੱਥੋਂ ਮਿਲਿਆ ਨਹੀਂ ਆ ਉੱਦਣ ਵੀ ਅਸੀਂ ਬਾਈ ਦਾ ਜਿਹੜਾ ਫੋਨ ਇੱਕ ਗਵਾਚਾ ਉਹ ਵੀ ਨਹੀਂ ਮਿਲਿਆ ਜਾਂ ਹੋਰ ਕਈ ਚੀਜ਼ਾਂ ਉਹ ਬਾਈ ਸੰਭਾਲ ਕੇ ਰੱਖਦਾ ਹੁੰਦਾ ਸੀ ਉੱਥੇ ਹੈ ਨਾ ਅਤੇ ਉੱਦੋਂ ਸਮਾਨ ਤੁਸੀਂ ਕੀ ਲੈ ਕੇ ਆਇਓ ਮੈਂ ਚਾਹਾਂਗਾ ਵੀ ਸਾਨੂੰ ਦਿਖਾਇਆ ਜਾਵੇ ਬਾਈ ਇਹਦੇ ਵਿੱਚ ਸਿਰਫ ਇੱਕ ਤਾਂ ਬਾਈ ਦਾ ਸਿਮਰਨਾ ਹੋਣਾ ਵਾ ਅੱਛਾ ਠੀਕ ਹੈ ਹਾਂ ਬਾਕੀ ਇਹ ਘਰੇ ਪਿਆ ਹੋਊਗਾ ਇਹਦੇ ਵਿੱਚ ਕੀ ਹੈ ਬਾਈ ਦਾ ਸਿਮਰਨਾ ਹਾਂਜੀ ਇਹ 'ਚ ਸਿਮਰਨਾ ਆ ਬਾਈ ਦੀਆਂ ਐਨਕਾਂ ਵਾਂ ਇਹ ਜਦੋਂ ਹੋਇਆ ਤਾਂ ਇਹ ਉਹ ਐਨਕ ਜਿਹੜੀ ਬਾਈ ਅਕਸਰ ਲਾਉਂਦਾ ਹੁੰਦਾ ਸੀ ਹੈ ਨਾ ਹਾਂਜੀ ਬਾਈ ਹਾਂ
ਹੋਰ ਬਾਈ ਜੀ ਗੁਟਕਾ ਸਾਹਿਬ ਵਾਲਾ ਸੀਗਾ ਤੇ ਉਹ ਬਾਈ ਦਾ ਮੈਨੂੰ ਪਤਾ ਲੱਗਾ ਵੀ ਕਾਫੀ ਖੂਨ ਜਿਹੜਾ ਡੁੱਲਿਆ ਹੋਇਆ ਸੀ। ਹਾਂਜੀ ਉਹ ਇਹਨਾਂ ਵਿੱਚ ਅਸੀਂ ਰੱਖਿਆ ਸਾਨੂੰ ਉੱਥੇ ਇਹ ਬਾਈ ਦਾ ਖੂਨ ਆ। ਹਾਂਜੀ ਬਾਈ ਇਹ ਬਾਈ ਦਾ ਪੈਨ ਸੀਗਾ ਇਹ ਵੀ ਗੱਡੀ ਚੋਂ ਕੱਢਿਆ। ਬੜਾ ਸਿੰਪਲ ਜਿਹਾ ਪੈਨ ਬਾਈ ਦਾ ਹੈ। ਹਾਂਜੀ ਇਹ ਸਾਰੀਆਂ ਚੀਜ਼ਾਂ ਅਸੀਂ ਨਾ ਉਹ ਰੱਖੀਆਂ ਹੋਈਆਂ ਵੀ ਜਦੋਂ ਇਨਕੁਆਇਰੀ ਦੇ ਕਿੱਦਾਂ ਹੋ ਗਿਆ ਸੈਨੇਟਾਈਜ਼ਰ ਪਾਣੀ ਦੀਆਂ ਬੋਤਲਾਂ ਤੱਕ ਬਲੱਡ ਮੇਨ ਚੀਜ਼ ਆ ਇਹਦੇ ਵਿੱਚ ਚਾਬੀਆਂ ਪਾਉਂਦੇ ਉਹ ਸਾਰਾ ਕੁਛ ਹੁੰਦਾ ਨਾ। ਬਲੱਡ ਪਿੱਛੇ ਤੱਕ ਗਿਆ ਸੀਗਾ ਗੱਡੀ ਦੀ ਡਿੱਗੀ ਤੱਕ। ਡਿੱਗੀ ਤੱਕ ਬਲੱਡ ਗਿਆ ਬਾਈ ਦਾ? ਹਾਂਜੀ ਅਤੇ ਆਹ ਦੇਖੋ ਇਹਦੇ ਉੱਤੇ ਵੀ ਲੱਗਿਆ ਇੱਥੇ ਖੂਨ ਕਿਵੇਂ ਲੱਗ ਗਿਆ? ਇਹੀ ਤਾਂ ਗੱਲ ਆ ਨਾ ਇਹਦੇ 'ਤੇ ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਵੀ ਪਿੱਛੇ ਤੱਕ ਬਲੱਡ ਕਿੱਦਾਂ ਚੱਲ ਗਿਆ ਨਾ। ਨਾ ਇਹਦੇ ਵਿੱਚ ਚਾਬੀਆਂ ਨਾ ਪਾਉਂਦੇ ਕੱਖ ਨਹੀਂ ਸੀ ਖਾਲੀ ਸੀ ਇਹ। ਬੜਾ ਵੱਡਾ ਬਾਈ ਜੀ ਸਵਾਲ ਆ ਗਿਆ ਇੱਕ ਮਿੰਟ ਆਹ ਚੀਜ਼ ਇੱਥੇ ਰੱਖ ਦਈਏ ਆਪਾਂ। ਬਹੁਤ ਵੱਡਾ ਸਵਾਲ ਹੈ ਇਹਦੇ ਵਿੱਚ ਹੁੰਦੇ ਆਪਣੀ ਗੱਡੀ ਦੇ ਚਾਬੀਆਂ ਪਾਉਂਦੇ। ਹਾਂਜੀ ਇਹ ਤਾਂ ਕਦੀ ਵੀ ਕਿਸੇ ਗੱਡੀ ਦਾ ਅਗਲੇ ਪਾਸੇ ਮੈਂ ਤਾਂ ਇੰਡੀਅਨ ਗੱਡੀਆਂ ਦੇ ਵਿੱਚ ਤਾਂ ਮੈਂ ਵੇਖਿਆ ਨਹੀਂ, ਫੋਰਨ ਦਾ ਮੈਂ ਦਾਵਾ ਨਹੀਂ ਕਰਦਾ। ਇਹ ਹੁੰਦਾ ਪਿੱਛੇ, ਹੁਣ ਇਹ ਖੂਨ ਨਾਲ ਲਿਬੜਿਆ ਪਿਆ ਆ। ਹਾਂਜੀ ਇੱਥੇ ਤੱਕ ਬਲੱਡ ਗਿਆ ਪਰ ਇਹਦੇ ਵਿੱਚ ਨਾ ਚਾਬੀਆਂ ਨਾ ਪਾਉਂਦੇ ਅਸੀਂ ਪਿੱਛੋਂ ਡਿੱਗੀ 'ਚੋਂ ਚੱਕਿਆ ਸਾਰਾ ਕੁਛ ਹੈ ਨਾ ਵੀ ਜਦੋਂ ਗੱਡੀ ਅਸੀਂ ਘਰੇ ਲਿਆਂਦੀ ਸਵਾਲ ਪੈਦਾ ਹੋ ਗਿਆ ਬਾਈ ਅੱਗੋਂ ਐਕਸੀਡੈਂਟ ਹੋਇਆ ਪਿੱਛੇ ਬਲੱਡ ਕਿਵੇਂ ਚਲਾ ਗਿਆ? ਉਹੀ ਤਾਂ ਗੱਲ ਆ, ਉਹੀ ਤਾਂ ਅਸੀਂ ਉਹ ਦੇਖਦੇ ਪਏ ਹਾਂ ਵੀ ਜਾਂ ਕਿੱਦਾਂ ਨਾ। ਫਿਰ ਆਹ ਜਿਵੇਂ ਬਾਈ ਦਾ ਜੇ ਮੰਨ ਲਓ ਇੱਕ ਐਕਸੀਡੈਂਟ ਹੋ ਗਿਆ ਅਤੇ ਆਹ ਬਾਈ ਦਾ ਬਲੱਡ ਕਿੰਨੇ ਪਹੁੰਚਿਆ ਹੋਵੇ? ਇਹ ਤਾਂ ਜਦੋਂ ਉੱਥੇ ਜਾਂ ਕੋਈ ਹੋਊਗਾ ਉਹਨੇ ਕਿਸੇ ਨੇ ਜਾਂ ਉਹ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਨਾ। ਪਰ ਇਹ ਉਹ ਗੱਡੀ ਦੇ ਵਿੱਚ ਹੀ ਸਾਰਾ ਕੁਛ ਪਿਆ ਸੀਗਾ। ਉੱਦਣ ਅਸੀਂ ਲਿਆਏ ਸੀ ਐਨਕਾਂ ਵੀ ਆ ਜਿਹੜੀਆਂ ਬਾਈ ਅਕਸਰ ਹੀ ਲਾਉਂਦਾ ਹੁੰਦਾ ਸੀ ਐਨਕਾਂ ਐਨਕਾਂ ਲੱਗੀਆਂ ਤਾਂ ਮੇਰੇ ਨਾਲ ਵੀ ਸ਼ਾਇਦ ਇੱਕ ਦੋ ਫੋਟੋਆਂ ਹੋਣਗੀਆਂ ਬਾਈ ਦੀਆਂ। ਹਾਂਜੀ ਇਹ ਜ਼ਿਆਦੀਆਂ ਫੇਵਰੇਟ ਸੀ ਬਾਈ ਦੀਆਂ, ਇਹਨੂੰ ਹੱਥ ਵੀ ਨਹੀਂ ਲਾਉਣ ਦਿੰਦਾ ਸੀ। ਅੱਛਾ ਅਤੇ ਆਹ ਬਾਈ ਦਾ ਸਿਮਰਨ ਆ? ਇਹ ਸਿਮਰਨ ਆ ਬਾਈ। ਇੱਕ ਹੋਰ ਗੱਲ ਦੱਸੋ ਬਾਈ, ਪਾਠ ਵੀ ਲੱਗ ਪਿਆ ਸੀ ਕਰਨ ਅਤੇ ਖੰਡੇ ਬਾਟੇ ਦੀ ਪੌਲ ਲੈਂਦਾ ਵੀ ਮਨ ਬਣਾਇਆ ਸੀ? ਹਾਂਜੀ ਬਣਾਇਆ ਸੀ ਬਾਈ, ਕਹਿੰਦਾ ਸੀ ਪਹਿਲਾਂ ਪ੍ਰਪੱਖ ਹੋਣਾ ਇਸ ਗੱਲ 'ਚ ਹੈ ਨਾ ਵੀ ਚਾਹੇ ਸਾਲ ਲੱਗ ਜਾਵੇ 2 ਸਾਲ ਲੱਗ ਜਾਣ ਵੀ ਪਹਿਲਾਂ ਜਿੰਨਾ ਚਿਰ ਆਪਾਂ ਬਾਣੀ ਦੇ ਵਿੱਚ ਸ਼ੁੱਧ ਬਾਣੀ ਅਤੇ ਆਪਾਂ ਨਿਤਨੇਮ ਜਾਂ ਹੋਰ ਜਿਹੜੀਆਂ ਰਹਿਤਾਂ ਦੇ ਵਿੱਚ ਪੂਰਨ ਨਹੀਂ ਹੁੰਦੇ ਉਹਨਾਂ ਚੱਕਰ ਨਹੀਂ ਆ। ਅਤੇ ਇਸ ਕਰਕੇ ਜਦੋਂ ਅਸੀਂ ਉੱਥੇ ਵੀ ਜਾਂਦੇ ਸੀਗੇ ਰਾਮਪੁਰ ਖੇੜੇ ਵਾਲੇ ਸੰਤਾਂ ਦੇ, ਸੰਤ ਬਾਬਾ ਸੇਵਾ ਸਿੰਘ ਜੀ ਦੇ ਜਾਂ ਹੋਰ ਕਈ ਮਹਾਂਪੁਰਖਾਂ ਨੂੰ ਮਿਲਣਾ ਕਿਸੇ ਨੂੰ ਨਾ, ਉਹ ਆਪਣੇ ਤੋਂ ਸਿਆਣੇ ਮਹਾਂਪੁਰਖ ਨੂੰ ਜਿੱਦਾਂ ਬਾਈ ਨੇ ਕਿਸੇ ਨੂੰ ਮਿਲਣਾ ਵਾ ਤਾਂ ਉਹ ਫਿਰ ਉੱਥੇ ਇਹ ਨਹੀਂ ਸੀ ਹੁੰਦਾ ਵੀ ਜੇ 10 ਮਿੰਟ ਦਾ ਕਹਿ ਕੇ ਗਏ ਹਾਂ ਤਾਂ 5-5 ਘੰਟੇ ਬੈਠੇ ਰਹਿਣਾ। ਰਾਮਪੁਰ ਖੇੜੇ ਅਸੀਂ ਕਈ ਵਾਰੀ ਜਾਣਾ ਤਾਂ ਅਸੀਂ 5-5-6-6 ਘੰਟੇ ਉੱਥੇ ਬੈਠੇ ਰਹਿਣਾ। ਹੋਰ ਜੇ ਕਿਸੇ ਸੰਤ ਮਹਾਂਪੁਰਖ ਦੇ ਜਾਣਾ ਤਾਂ 5-5-6-6 ਘੰਟੇ ਬੈਠੇ ਰਹਿਣਾ। ਵੀ ਉਹ ਇੱਦਾਂ ਨਹੀਂ ਸੀਗਾ ਵੀ ਗਏ ਹਾਂ ਅਤੇ ਆ ਗਏ। ਉਹਨੇ ਕਹਿਣਾ, ਬਾਈ ਨੇ ਕਹਿਣਾ, ਯਾਰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਵੀ ਜਦੋਂ ਗੁਰੂ ਮਹਾਰਾਜ ਦੀਆਂ ਗੱਲਾਂ ਪਰਮਾਤਮਾ ਦੀਆਂ ਗੱਲਾਂ ਛਿੜ ਜਾਂਦੀਆਂ ਵੀ ਕੋਈ ਛੇੜਨ ਵਾਲਾ ਚਾਹੀਦਾ ਫਿਰ ਪਤਾ ਨਹੀਂ ਲੱਗਦਾ। ਜਾਂ ਉਵੇਂ ਕਹਿ ਦੇਣਾ ਗੱਡੀ 'ਚ ਕਿਤੇ ਜਾਂਦੇ ਜਾਂਦੇ ਜੇ ਕਿਤੇ ਇਹ ਜਾਣਾ ਤਾਂ ਬਾਈ ਨੇ ਕਹਿਣਾ ਉਹ ਚੌਪੀ ਸਾਹਿਬ ਦਾ ਪਾਠ ਪੜ੍ਹ ਜਾਂ ਕਿੱਦਾਂ ਨਾ, ਤਾਂ ਜਾਂ ਲਾ ਲੈਣਾ ਗੱਡੀ 'ਚ ਜਾਂ 12 ਲਾ ਲੈਣੀ ਆ। ਉਹ ਇੱਕ ਬਾਈ ਦਾ ਆਪਣਾ ਸੀਗਾ ਨਾ ਅਤੇ ਉਸ ਹਿਸਾਬ ਨਾਲ ਉਹ ਚੱਲਦਾ ਸੀਗਾ। ਮਹਾਰਾਜ ਦੀ ਨਿਤਨੇਮ ਲੱਗ ਪਿਆ ਸੀ ਕਰਨ ਬਾਈ? ਨਿਤਨੇਮ ਕਰਨ ਲੱਗ ਪਿਆ ਸੀਗਾ ਬਾਈ, ਬਾਣੀ ਸਵੇਰੇ ਉੱਠ ਕੇ ਪੜ੍ਹਦੇ ਸੀਗੇ, ਰਹਿ ਰਾਸ ਵੀ ਕਰ ਲੈਂਦੇ ਸੀ ਅਤੇ ਉਹ ਮਹਾਰਾਜ ਦੀ ਕਿਰਪਾ ਨਾਲ ਦਸਤਾਰ ਵੀ ਸਜਾਉਣ ਲੱਗ ਪਏ। ਹਾਂਜੀ ਪੰਥ ਦੀਆਂ ਗੱਲਾਂ ਤਾਂ ਉਹ ਪਹਿਲੇ ਦਿਨ ਤੋਂ ਹੀ ਕਰਦਾ ਪਿਆ ਸੀ। ਪੰਥ ਦੀਆਂ, ਸਹੀ ਗੱਲ ਆ, ਪੰਥ ਦੀਆਂ ਤਾਂ ਬਾਈ ਜਦੋਂ ਦਾ ਇੱਥੇ ਆਇਆ ਪਹਿਲਾਂ ਵੀ 2016 ਦੀਆਂ ਉਦੋਂ ਦੀ ਬਾਈ ਕਰਦਾ ਸੀ, ਉਹ ਲਾਈਵ ਉਹਦੇ ਪਏ ਨੇ। ਹਾਂਜੀ ਉਹ ਇੱਕ ਮਹਾਰਾਜ ਦੀ ਕਿਰਪਾ ਸੀ। ਬਾਈ ਨੇ ਇੱਕ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਜਦੋਂ ਵੀ ਮੈਂ ਛੋਟਾ ਸੀਗਾ ਨਾ ਉਦੋਂ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਇਹਨਾਂ ਨੇ ਕਹਿੰਦਾ ਜਿੰਨੇ ਆਪਣੇ ਖਾੜਕੂ ਸਿੰਘ ਨੇ ਕਈ ਵਾਰੀ ਘਰੇ ਆ ਜਾਣੇ, ਕਹਿੰਦਾ ਮਨਜੀਤ ਮੈਂ ਨਾ ਮੋਟਰਸਾਈਕਲ ਇਹਨਾਂ ਦੇ ਮੋਟਰਸਾਈਕਲ ਹੋਣੇ ਤਾਂ ਮੈਂ ਕੱਪੜਾ ਕੁੱਪੜਾ ਮਾਰ ਦੇਣਾ। ਕਹਿੰਦਾ ਕਈ ਵਾਰੀ ਨਾ ਉਹਨਾਂ ਨੇ ਕਹਿਣਾ ਵੀ ਚੱਲ ਚਾਚਾ ਜੀ ਨਾਲ ਤਾਂ ਇਹ ਪਿਆਰ ਸੀਗਾ ਉਹਨਾਂ ਦਾ ਕਈਆਂ ਦਾ ਹੈ ਨਾ, ਚਾਚਾ ਜੀ ਕਰਕੇ ਆਉਂਦੇ ਸੀ। ਕਹਿੰਦਾ ਕਈ ਵਾਰੀ ਕਈਆਂ ਨੇ ਕਹਿਣਾ ਵੀ ਚੱਲ ਪੈਸੇ ਦੇ ਦਿੰਦੇ ਹਾਂ ਬਾਈ ਨੂੰ ਵੀ ਨਿਆਣਾ ਆ ਛੋਟਾ ਵੀ ਇਹਨੂੰ ਪੈਸੇ ਦੇ ਦਿੰਦੇ ਹਾਂ। ਬਾਈ ਨੇ ਕਹਿਣਾ ਵੀ ਯਾਰ ਪੈਸੇ ਨਹੀਂ, ਮੈਂ ਨਾ ਮੈਨੂੰ ਗੋਚ ਬਿਠਾਓ। ਅੱਛਾ ਹਾਂ ਕਹਿੰਦਾ ਖੜਕੂ ਸਿੰਘਾਂ ਦੀ ਗੋਚ ਬਹਿਣਾ? ਹਾਂ ਗੋਚ ਬਹਿਣਾ। ਇਹਦਾ ਮਤਲਬ ਸ਼ੁਰੂ ਤੋਂ ਹੀ ਸੀ ਇਹਦੇ ਅੰਦਰ? ਸ਼ੁਰੂ ਤੋਂ ਹੀ ਮਹਾਰਾਜ ਦੀ ਕਿਰਪਾ ਸੀ, ਸ਼ੁਰੂ ਤੋਂ ਹੀ ਇੱਕ ਹੁੰਦਾ ਨਾ ਬੰਦੇ ਦੀ ਰੂਹ ਤੜਫ ਜੀ ਇੱਕ ਹੁੰਦੀ ਬੰਦੇ ਦੇ ਵਿੱਚ, ਉਹ ਤੜਫ ਬਾਈ ਦੇ ਸ਼ੁਰੂ 'ਚ ਹੀ ਸੀਗੀ। ਆਹ ਵੀ ਬਾਈ ਦੀ ਗੱਡੀ ਦੇ ਵਿੱਚੋਂ ਨਿਕਲਿਆ ਇਹ ਬਾਈ, ਆਹ ਜਿਹੜਾ ਬਾਈ ਪਾਣੀ ਪੀਂਦਾ ਹੁੰਦਾ ਸੀ ਇਹ ਵੀ ਗੱਡੀ 'ਚੋਂ ਨਿਕਲਿਆ। ਆਹ ਬਾਈ ਪੈੱਨ ਕੁਛ ਨਾ ਕੁਛ ਲਿਖਦਾ ਰਹਿੰਦਾ ਹੁੰਦਾ ਸੀ। ਆਹ ਬਾਈ ਦੀਆਂ ਫੇਵਰੇਟ ਐਨਕ ਹੋ ਗਈਆਂ। ਹਾਂਜੀ ਆਹ ਬਾਈ ਦਾ ਬਲੱਡ ਹੋ ਗਿਆ, ਆਹ ਸਿਮਰਨਾ ਹੋ ਗਿਆ ਹੈ ਨਾ। ਹਾਂਜੀ ਅਤੇ ਇਹ ਚੀਜ਼ਾਂ ਹੋ ਗਈਆਂ। ਪਰ ਆਹ ਸਵਾਲ ਫਿਰ ਉੱਥੇ ਆ ਕੇ ਗਰਾਰੀ ਮੇਰੀ ਖੜ ਜਾਂਦੀ ਹੈ ਵੀ ਪਿੱਛੇ ਤੱਕ ਬਲੱਡ ਕਿਵੇਂ ਚਲਾ ਗਿਆ? ਹਾਂਜੀ ਇਹ ਗੱਲ ਸੋਚਣ ਵਾਲੀ ਹੈ ਜੀ। ਹੋਰ ਵੀ ਬਾਈ ਦੀ ਗੱਡੀ ਦੇ ਵਿੱਚੋਂ ਕਾਫੀ ਚੀਜ਼ਾਂ ਨਿਕਲੀਆਂ। ਬਾਈ ਦੀਆਂ ਲੋਈਆਂ
ਜਿਹੜੀਆਂ ਬਾਈ ਲੈਂਦਾ ਹੁੰਦਾ ਸੀ, ਬਾਈ ਦੀਆਂ ਕੁਛ ਪੱਗਾਂ, ਕਾਫੀ ਸਮਾਨ ਕਿਤੇ ਬਾਈ ਦਾ ਤੁਹਾਡੇ ਕੋਲ ਪਿਆ ਜਾ। ਬਾਈ ਦਾ ਇੱਦਾਂ ਨਾ ਗੱਡੀ 'ਚ ਵੀ ਹੁੰਦਾ ਸੀ ਜਾਂ ਮਨਦੀਪ ਕੋਲ, ਜਾਂ ਜਿਹੜੇ ਸਰੋਪੇ ਹੋਣੇ ਜਾਂ ਲੋਈਆਂ ਹੋਣੀਆਂ ਜਾਂ ਇੱਕ ਦੋ ਚੀਜ਼ਾਂ ਜਿਹੜੀਆਂ ਵੀ ਹੋਣੀਆਂ ਬਾਈ ਨੇ ਕਈ ਵਾਰੀ ਮੇਰੀ ਗੱਡੀ 'ਚ ਰਹਿ ਜਾਣੀਆਂ। ਬਾਈ ਨੇ ਕਹਿਣਾ ਤੂੰ ਇੱਦਾਂ ਕਰ, ਲੋਈ ਤੇਰੇ ਕੋਲ ਰੱਖ ਲਾ, ਤੂੰ ਕੋਈ ਚੱਕਰ ਨਹੀਂ ਆ, ਤੇਰੇ ਜਿਹੜੀ ਮੇਰੇ ਤੋਂ ਆ ਬਾਈ। ਉਹ ਐਂ ਇੱਕ ਹੁੰਦਾ ਨਾ ਬੰਦੇ ਦਾ ਵੀ ਜੋ ਕਿਤੇ ਜਾਣਾ ਵਾ, ਤਾਂ ਇੱਕ ਬੰਦੇ ਦਾ ਹੁੰਦਾ ਵੀ ਯਾਰ ਕੱਲ੍ਹ ਨੂੰ ਵੀ ਤਾਂ ਇਕੱਠੇ ਮਿਲਣਾ ਹੀ ਆ, ਤਾਂ ਉਹ ਹਿਸਾਬ ਦੇ ਨਾਲ ਸੀ। ਪਰ ਉਹਦੀ ਜਿਹੜੀ ਇੱਕ ਸੋਚਣੀ ਸੀ ਜਾਂ ਥਿੰਕਿੰਗ ਸੀ, ਉਹ ਇੱਕ ਵੱਖਰੇ ਤਰੀਕੇ ਦੀ ਸੀਗੀ ਬੰਦੇ ਦੀ। ਉਹਦੇ ਵਰਗਾ ਬੰਦਾ ਅੱਜ ਤੱਕ ਜ਼ਿੰਦਗੀ 'ਚ ਨਹੀਂ ਦੇਖਿਆ ਕਦੇ ਵੀ। ਬਾਈ ਤੋਂ ਬਾਅਦ ਕਿਵੇਂ ਕਿਤੇ ਮਹਿਸੂਸ ਹੁੰਦਾ ਹੈ, ਦੁਨੀਆ ਕਿਹੋ ਜਿਹੀ ਲੱਗਦੀ ਹੈ? ਉਹਦੇ ਬਾਰੇ ਹੁਣ ਕੁਝ ਸਵਾਲ ਐਸੇ ਹੈ ਜਿਨ੍ਹਾਂ ਦੇ ਜਵਾਬ ਬੜੇ ਔਖੇ ਹੈ, ਪੁੱਛਣਾ ਵੀ ਔਖਾ ਲੱਗਦਾ ਅਤੇ ਸੁਣਾਉਣਾ ਵੀ ਔਖਾ ਲੱਗਦਾ। ਖੈਰ ਉਹਦੀ ਸੋਚ ਬਾਰੇ ਬਹੁਤ ਕੁਝ ਬੋਲਿਆ ਜਾ ਸਕਦਾ। ਮਨਜੀਤ ਬਾਈ ਤੁਹਾਡਾ ਧੰਨਵਾਦ। ਮੈਂ ਨਹੀਂ ਚਾਹੁੰਦਾ ਵੀ ਤੁਹਾਡਾ ਮਨ ਭਰਿਆ, ਕੁਝ ਐਸੇ ਸਵਾਲ ਪੁੱਛਾਂ ਜਿਹਦੇ ਨਾਲ ਤੁਹਾਡੇ ਕੋਲੋਂ ਅੱਥਰੂ ਥੰਮੇ ਨਾ ਜਾਣ, ਕਿਤੇ ਫਿਰ ਗੱਲਬਾਤ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਠੀਕ ਹੈ ਬਾਈ, ਬਾਈ ਦੀਆਂ ਯਾਦਾਂ ਸਾਂਭ ਕੇ ਬੈਠੇ ਹੋ। ਸੋ ਦਰਸ਼ਕੋ, ਇਹ ਸੀ ਵੀਰ ਮਨਜੀਤ ਕਰਤਾਰਪੁਰ। ਜਦੋਂ ਗੱਲ ਬਾਈ ਦੀਪ ਦੀ ਚੱਲਦੀ ਹੈ, ਇਕੱਲਾ ਇਹ ਦੋ ਚਾਰ ਅੱਖਾਂ ਨਹੀਂ ਰੋਂਦੀਆਂ, ਦੀਪ ਕੀ ਸੀ ਇਹ ਤਾਂ ਉਹਦੇ ਸਿਵੇ 'ਤੇ ਖਲੋਤਿਆਂ ਨੂੰ ਪੁੱਛੋ। ਦੀਪ ਕੀ ਸੀ ਉਹਦੇ ਸੰਸਕਾਰ 'ਤੇ, ਦੁਨੀਆ ਕਿੱਥੋਂ ਕਿੱਥੋਂ ਆਈ ਸੀ ਉਹਨਾਂ ਨੂੰ ਕਦੀ ਪੁੱਛੋ। ਦੀਪ ਕੀ ਸੀ, ਸ਼ਾਇਦ ਦੁਨੀਆ ਦੇ ਵਿੱਚ ਇੰਨੇ ਕਿਸੇ ਦੇ ਭੋਗ ਨਹੀਂ ਪਏ, ਉਹਨਾਂ ਨੂੰ ਪੁੱਛੋ। ਦੁਨੀਆ ਭਰ ਦੇ ਵਿੱਚ ਜਿੱਥੇ ਟਰਾਲੇ ਚੱਲਦੇ ਸੀ ਨਾ, ਦੀਪ ਦੀ ਮੌਤ ਸੁਣ ਕੇ ਉੱਥੇ ਇੱਕਦਮ ਥੰਮ ਗਏ, ਸ਼ਾਇਦ ਹਿਸਟਰੀ ਵਿੱਚ ਪਹਿਲੀ ਵਾਰ ਹੋਇਆ। ਦੀਪ ਕਿੰਨੇ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਸੀ, ਸ਼ਾਇਦ ਦੀਪ ਦੇ ਹੁੰਦਿਆਂ ਨਹੀਂ ਪਤਾ, ਦੀਪ ਦੇ ਜਾਣ ਤੋਂ ਬਾਅਦ ਪਤਾ ਲੱਗਾ। ਬੜਾ ਮੇਰੇ ਫੋਨ ਦੇ ਵਿੱਚ ਵੀ ਰਿਕਾਰਡ ਐਸੇ ਮੈਂ ਜਨਤਕ ਨਹੀਂ ਕਦੀ ਕਰਨਾ ਚਾਹੁੰਦਾ, ਬਾਈ ਦੀਆਂ ਪਿਆਰੀਆਂ ਗੱਲਾਂ। ਪਰ ਬਹੁਤ ਕੁਛ ਬਾਈ ਦੇ ਫੋਨ ਦੇ ਵਿੱਚ ਵੀ ਹੈ ਜੋ ਮੈਂ ਉਹ ਵੀ ਅਜੇ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਇੱਕ ਜ਼ਿੰਮੇਵਾਰ ਪਰਸਨ ਹੋਣ ਦੇ ਨਾਤੇ ਹਰ ਚੀਜ਼ ਚਾਹੁੰਦਾ ਵਾਂ ਵੀ ਕੌਮ ਦੇ ਵਿੱਚ ਜੋੜ ਵੀ ਬਣਿਆ ਰਹੇ। ਪਰ ਇਹ ਵੀ ਚਾਹੁੰਦਾ ਵਾਂ ਕਿ ਬਾਈ ਦੀਪ ਦਾ ਜੋ ਸੁਪਨਾ ਸੀ ਉਹ ਵੀ ਕਿਸੇ ਨਾ ਕਿਸੇ ਤਰੀਕੇ ਪੂਰਾ ਹੋ ਸਕੇ।